ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਅਸੀਂ ਸਾਹੀਵਾਲ ਮਟਨ ਕੜਾਈ ਬਣਾ ਰਹੇ ਹਾਂ। ਸਾਹੀਵਾਲ ਦੀ ਮਟਨ ਕੜਾਈ ਦਾ ਆਪਣਾ ਹੀ ਇੱਕ ਮਜ਼ਾ ਹੈ, ਤਰੀਕਾ ਵੀ ਥੋੜ੍ਹਾ ਮੁਨਫਰਿਦ ਹੈ ਅਤੇ ਜ਼ਾਇਕਾ ਵੀ ਬੜਾ ਜ਼ਬਰਦਸਤ ਹੈ। ਮੈਂ ਬਿਲਕੁਲ ਓਰੀਜਨਲ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਅੱਜ। ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਸਾਹੀਵਾਲ ਮਟਨ ਕੜਾਈ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਬਣਾਵਾਂਗੇ। ਸਭ ਤੋਂ ਪਹਿਲੇ ਕੁੱਕਰ ਵਿੱਚ ਤੁਸੀਂ ਗੋਸ਼ਤ ਪਾ ਲਓ ਅਤੇ ਨਾਲ ਪਿਆਜ਼ ਕੱਟ ਕੇ ਪਾ ਲਓ ਅਤੇ ਥੋੜ੍ਹਾ ਜਿਹਾ ਲਸਣ ਛਿਲ ਕੇ ਪਾਓ ਅਤੇ 2 ਚਮਚ ਨਮਕ ਦੇ ਪਾ ਕੇ ਅਤੇ ਨਾਲ ਤਕਰੀਬਨ 2 ਗਲਾਸ ਪਾਣੀ ਪਾ ਲਓ। ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰਾਂਗੇ ਅਤੇ ਤਕਰੀਬਨ 15 ਮਿੰਟ ਪ੍ਰੈਸ਼ਰ ਦਿਆਂਗੇ। ਤਕਰੀਬਨ 15 ਮਿੰਟ ਹੋ ਗਏ। ਅਸੀਂ ਚੈੱਕ ਕਰਦੇ ਹਾਂ ਕਿ ਸਾਡੇ ਗੋਸ਼ਤ ਦੀ ਕੀ ਸੂਰਤ ਹਾਲ ਹੈ। ਮਾਸ਼ਾਅੱਲਾ ਗੋਸ਼ਤ ਸਾਡਾ ਕਾਫੀ ਗਲ ਗਿਆ। ਹੁਣ ਅਸੀਂ ਗੋਸ਼ਤ ਨੂੰ ਕੜਾਹੀ ਵਿੱਚ ਸ਼ਿਫਟ ਕਰ ਲੈਂਦੇ ਹਾਂ। ਗੋਸ਼ਤ ਕੜਾਹੀ ਵਿੱਚ ਪਾ ਕੇ ਅਤੇ ਅਸੀਂ ਮੱਖਣ ਪਾਵਾਂਗੇ। ਸਾਹੀਵਾਲ ਕੜਾਹੀ ਦੀ ਖਾਸੀਅਤ ਇਹ ਹੈ ਕਿ ਉਹ ਮੱਖਣ 'ਚ ਬਣਾਈ ਜਾਂਦੀ ਹੈ। ਮੱਖਣ ਪਾ ਕੇ ਥੋੜ੍ਹੀ ਦੇਰ ਗੋਸ਼ਤ ਨੂੰ ਪਕਾ ਲੈਂਦੇ। ਥੋੜ੍ਹਾ ਜਿਹਾ ਪਾਣੀ ਖੁਸ਼ਕ ਹੋ ਜਾਏਗਾ ਅਤੇ ਉਸ ਤੋਂ ਬਾਅਦ ਅਸੀਂ ਇਹਦੇ 'ਚ 2 ਚਮਚ ਅਦਰਕ ਲਸਣ ਦਾ ਪੇਸਟ ਪਾਵਾਂਗੇ ਅਤੇ 3-4 ਹਰੀਆਂ ਮਿਰਚਾਂ ਬਾਰੀਕ ਕੱਟ ਕੇ ਸ਼ਾਮਲ ਕਰ ਲਓ। ਹੁਣ ਤੁਸੀਂ 1 ਚਮਚ ਕਾਲੀ ਮਿਰਚ ਦਾ ਪਾ ਲਓ ਅਤੇ 1 ਚਮਚ ਗਰਮ ਮਸਾਲੇ ਦਾ ਪਾ ਲਓ। ਬਸ ਇਹ ਮੁਖਤਸਰ ਮਸਾਲਿਆਂ ਨਾਲ ਹੀ ਸਾਡੀ ਕੜਾਹੀ ਤਿਆਰ ਹੋ ਜਾਣੀ ਹੈ। ਮਸਾਲੇ ਪਾ ਕੇ ਗੋਸ਼ਤ ਨੂੰ 3-4 ਮਿੰਟ ਮਜ਼ੀਦ ਅਸੀਂ ਭੁੰਨਾਂਗੇ। ਜਿਨ੍ਹਾਂ ਦੋਸਤਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਤੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਨਾਲੇ ਬੈਲ ਵਾਲੇ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤਾਈਂ ਬਰ ਵਕਤ ਪਹੁੰਚ ਜਾਇਆ ਕਰੇ। ਹੁਣ ਅਸੀਂ ਆਖਰ ਵਿੱਚ ਇਹਦੇ 'ਚ ਥੋੜ੍ਹਾ ਜਿਹਾ ਦਹੀਂ ਸ਼ਾਮਲ ਕਰਦੇ ਹਾਂ। ਦਹੀਂ ਪਾ ਕੇ 2 ਮਿੰਟ ਹੋਰ ਮੈਨੂੰ ਮਜ਼ੀਦ ਪਕਾ ਲਓ ਅਤੇ ਸਾਡੀ ਸਾਹੀਵਾਲ ਮਟਨ ਕੜਾਹੀ ਬਿਲਕੁਲ ਤਿਆਰ ਹੈ। थोड़ा जिहा हरा धनिया गार्निश करो। तो साहीवाल मटन कढ़ाई खाने वास्ते बिल्कुल तैयार हो गई। यकीनन मेरी वीडियो तुहानूं अच्छी लगी होएगी। मेरी इस वीडियो नूं दोस्तां नाल ज़रूर शेयर करा करो। वीडियो देखने का बहुत शुक्रिया। अस्सलाम वालेकुम।